किस्मत, पता नहीं क्या दे वो आवा है। जिस ते गाल वाले मैनू आखा है भैया ही ला 50,000 रुपया ही, तो ये बिच तो कोई चीज नहीं दुनिया की लै आई, सिर्फ तो आप सूट लै आई तो जुत्ती लै आई है। और तुम वो लो ही की होंगी है, सिर्फ संत शौक होंगी है सूटा की, पर सूट होवे चंगे साढ़े को बंदा सरदा बुझदा रहा है। इको जड़िया वेख के बेडे सोहे सोहे सूट पेंदिया ने जे लाया लग जाते गाले पैसे खाव पकाव। सही बंद ने पेट भी एक खूह है, जितना सट्टी आओ सट्टी आओ सट्टी आओ, ये नहीं बही पक नाल मेरी समाणी ना हवा नाल गल कर लगी हुई आग जे बाली का इनू तो उस पकना की पकाई पाई खीए पकाई पाई। आए हाय आज तो बड़ी भाई मेरी फेवरेट डिश होए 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 क्या बात है जी। ते रोटी जब पकावे आ कोई नाल सालन भी हो जावे ते तो पकावा रोटी दसी आटा गाय कोई नहीं ते गवार टाइम दी छे को दूध मांग के लाया अंदा है उस बकरियां दा मैं चो दित्ता है वो भी एडी कंजूस आई माज खलियां ने ते मैंने बकरियां दा दूध चो दित्ता सो ते चावल मैं उधारे को लेके आई हां जाके मैं क्या चलो आवे भी सही तो काशा तो पक्की पई हो गई। ओए अच्छा मुकद्दस हो शुक्र किता कर जिस हाल च रखे ना अल्लाह पाक ओदा शुक्र करे वे कोई ओ लोग ही हैं कि ना नालो से चंगे हैं कोई ओ लोग ही हैं कि पता नहीं उन्होंने शो दिन सुबह दा लभदा ते शाम कोई ना। शुक्र तो मैं हमेशा करनी हां ए दे विच कोई नहीं है भी मैं शुक्र नहीं करदी, पर इतना एक तो अल्लाह देवे बंदा सोया खा भी सके सोया जुत्ती कपड़ा भी पावे ते किसे दे मुथाज भी ना होवे आ दम्मी दे दम्मी उधार भी ना मंगया पवे लोकां कोलो। ते पता नहीं बंदे किवें अमीर हो जांदे ते किवें बंदे इतनी हर शलाए लैंदे किदू पैसे आ जांदे बंदियां कोल, सारां दी किस्मत पै रही है। मैं तो यकीन यकीन नो पे होंदा मुकद्दस हो की हो गया है हां ओए वेखो पर दिन तो कोई नु पढ़ना ही कोई नहीं आंदा ए मैं तान ना पे मारदा है। ओए होए होए ओए मैं क्या खुश होया बैठा है कोई समावी लाभ गई है होल और नहीं ओ की होए ही ओए खुश इस वास्ते होंदा पे हां ओए होए आया दे नहीं आया दे नहीं मैं कोई वेला ही सुनी इंदा हुंदा मैनू भी दस सो मैनू की बुझाता पाई जाना है मैं तो पता नहीं सोच रही ओए सही आ दे नहीं कोई वेला ही ए सुनी वाला ला हुंदा अल्लाह पाक सुन ले ये साडी की सुन ले ए चौड़ा दिन हो भाई कितने साडे कोल पैसे कोई नहीं जुत्ती मैनू ले दंदा ते कपड़े नु ले दंदा ते समाणियां नु और की चाहिए है कपड़े तो इलावा हुन इतने मैं तेनु कपड़े ले दा सूट ते पांच जोड़े जुत्तियां दे सच्ची हां तेरा सारा मेकअप ऐ दे नाल वड्डे कांटे दे मैं और लेके दसा ए तो पीतल दे मैं एडे चांदी दे लावे नु ओए ए तो वेखो ऐ मैनु मैसेज आए ओए उत्ते लिखे होए ऐ वेखो ओए उत्ते लिखे होए बे तोड़ा इनाम निकला है 2,00,000 रुपया नकद ते 5 तोले सोना सच्ची ओए मैनु तो यकीन नहीं हुंदा बे ओ थल्ले उन्ना अपना नंबर ही दित्तो होए ਮੈਂ ਤਾਂ ਆਪ ਨੂੰ ਯਕੀਨ ਹੁੰਦਾ ਪਿਆ ਹੈ ਕੋਈ ਮੈਨੂੰ ਵਿਖਾਵੇ ਮੈਸੇਜ ਓਏ ਐ ਵੇਖਣਾ ਆ 2,00,000 ਰੁਪਇਆ ਤੇ ਆ ਨਾਲ 5 ਤੋਲੇ ਸੋਨਾ ਓਏ ਆ ਗੋਲਡਨ ਗੋਲਡਨ ਸੋਨਾ ਬਣੇ ਹੋਏ ਹੈ ਮੈਂ ਤਾਂ ਚਾਂਦੀ ਪਾਵਾਂ ਦੀ ਲੋੜ ਹੀ ਕਾਹ ਨਹੀਂ ਮੈਂ ਤਾਂ ਸੋਨਾ ਲੈ ਲਈ ਸਾ ਹਾਂ ਹੁਣ ਤਾਂ ਸੋਨੇ ਦੇ ਲੈਣੇ ਨੇ ਓਏ ਹੁਣ ਪਤਾ ਨਹੀਂ ਇਹ ਤਾਂ ਹੁਣ ਸਾਨੂੰ ਡੀ ਜਾਂਦੇ ਨਾ ਪੈਸੇ ਇਹ ਪਤਾ ਡੀਵਣੇ ਸਾਨੂੰ ਕਿਵੇਂ ਮੇਰੀ ਤਾਂ ਬੋਖ ਮਾਰ ਗਈ ਹੈ ਆ ਸੋਈ ਕਿ ਮੇਰੀ ਬੋਖ ਮੈਨੂੰ ਇਤਨੀ ਬੋਖ ਲੱਗੀ ਹੋਈ ਆ ਯਾਰ ਮੇਰੀ ਬੋਖ ਕੀ ਮਾਰ ਗਈ ਹੈ ਬਸ ਹੁਣ ਤੇ ਨਾ ਮੈਂ 1-5 ਮੋਟਰਸਾਈਕਲ ਤੇ ਲੈ ਕੇ ਜਾਸਾ ਅਸਾ ਗੱਡੀ ਲੈ ਲਵਾਂਗੇ ਗੱਡੀ 5 ਤੋਲੇ ਸੋਨੇ ਦੇ ਬਹੁ ਪੈਸੇ ਨਹੀਂ ਸੋਨਾ ਤਾਂ ਸਾਰਾ ਕੋਈ ਨਹੀਂ ਵੇਚਿਆ ਆ ਤੂੰ ਆਪਣੇ ਆਪ ਵਾਸਤੇ ਰੱਖ ਲੈਵੀਂ 1 ਤੋਲੇ ਸੋਨੇ ਦੇ ਪਤਾ ਕਿਤਨੇ ਪੈਸੇ ਨੇ ਅੱਜ ਕੱਲ ਕਿੰਨੇ ਪਤਾ ਨਹੀਂ ਆ ਬਹੁ ਮੰਗੇ ਨੋ ਮੈਂ ਅਗਲੇ ਦੇ ਗਈ ਹਾਂ ਮੈਂ ਆਖਿਆ ਨਿੱਕੇ ਨਿੱਕੇ ਟੋਪਸ ਮੈਂ ਪੁੱਛਦੀਆਂ ਕਿੰਨੇ ਦੇਨੋ ਮੈਂ ਉਹਨਾਂ ਨੂੰ ਪੁੱਛਿਆ ਐਡੇ ਐਡੇ ਆ ਜੇ ਕੇਲ ਜਾਏ ਹੁੰਦੇ ਉਹ ਮੈਂ ਉਹਨਾਂ ਕੋ ਟੋਪਸ ਪੁੱਛੇ ਤੇ ਉਹ ਮੈਨੂੰ ਪਿਆ ਕਹਿ ਨਾ ਕਿ 9,000 ਦੇ ਨਿੱਕੇ ਨਿੱਕੇ ਟੋਪਸ ਹੋ ਓਏ ਬਹੁ ਮੰਗੇ ਸੋਨਾ ਵਾਕਿਆ ਨਿੱਕੀ ਗੱਡੀ ਉਹ ਛੋਟੀ ਗੱਡੀ ਆ ਜਾਵਣੀ ਹੈ ਨਾ ਹਾਂ ਮੇਰਾ ਨਾ ਆ ਜਾਵਣੀ ਅੱਛਾ ਉਹਨਾਂ ਨੰਬਰ ਉੱਤੇ ਲਿਖਿਆ ਹੋਇਆ ਹੁਣ ਚੁੱਪ ਕਰ ਮੈਨੂੰ ਫੋਨ ਕਰਾਣ ਦੇ
ਆ ਨੰਬਰ ਉੱਤੇ ਉਹਨਾਂ ਦਾ ਲਿਖਿਆ ਹੋਈ ਇਹ ਪੁੱਛਣ ਤਾਂ ਦੇ ਓ ਵੇਖ ਲੈ ਗੱਲਾਂ ਕਰਦਾ ਬੈਠਾ ਕਾ ਫੋਨ ਕਰ ਆ ਮਿਲਾਇਂਦਾ ਪਿਆ ਤੂੰ ਚੁੱਪ ਹੋ ਸੇ ਤਾਂ ਮਿਲੇਸ ਹੈਲੋ ਅਸਲਾਮ ਅਲੈਕਮ ਜੀ ਵਾਲੇਕਮ ਸਲਾਮ ਜੀ ਭਾਈਜਾਨ ਭਾਈਜਾਨ ਤੁਸੀਂ ਕੰਪਨੀ ਵਾਲੇ ਬੁਲਾਉਂਦੇ ਪਏ ਹੋ ਹਾਂਜੀ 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 ਬੇਨਸੀਰ ਇਨਕਮ ਸਪੋਰਟ ਵਾਲੇ ਤੁਹਾਡਾ ਨਿਕਲਿਆ ਹੈ ਨਾਮ ਕੁਰਾਨ ਦਾ ਜੀ ਹੋਈਏ 2 ਲੱਖ ਰੁਪਈਆ ਤੇ 5 ਤੋਲੇ ਸੋਨਾ ਅੱਛਾ ਹਾਂਜੀ ਤੇ ਉਹ ਮੈਸੇਜ ਮੈਨੂੰ ਆਇਆ ਹੈ ਜੀ ਜੀ ਉਹ ਵੀ ਪੈਂਦੇ ਉਹ ਵੀ ਇਹ ਜਵਾਂਦਾ ਪਈ ਕਿ ਤੁਹਾਡੇ ਨਾਲ ਬਾਬਾ ਸਮਝਦੇ ਪਈ ਤੁਹਾਡੇ ਨਾਲ ਜੀ ਭਾਈ ਜੀ ਭਾਈ ਉਹ ਕੁਰਾਨ ਦਾ ਸੀ ਹੋਈ ਨਾ ਤੇ ਤੁਹਾਡਾ ਨਾਮ ਜਿਹੜਾ ਹੈ ਨਾ ਰਜਿਸਟਰ ਹੈ ਇਹ ਤੁਹਾਡਾ ਨੰਬਰ ਤੇ ਉਹ ਤੁਹਾਡਾ ਨਾਮ ਨਿਕਲਿਆ ਤੇ ਉਹ ਜਿੱਦੇ ਉਹ ਸਾਨੂੰ ਹਾਂਜੀ ਉਹ ਲੈਣ ਦਾ ਤਰੀਕਾ ਮੈਂ ਦੱਸੇ ਨਾ फॉर्म शाम फिल करना है उस तो बाद है गड्डी गड्डी का किराया वगैरह जड़ा है सारा वो तुम्हारे पैसे च आना हर चीज 30,000 जो दे छुटसा तो सानू पैसे भी कदों दसो सारे जी सानू पैसे सारे कदों दसो असि जो तुम भाई जान जिवे तुसा 30,000 रुपया करवाना ना तुसी 30,000 करवेसो मेरे अकाउंट च उस तो बाद अगली गल जड़ी है तुम उस तो बाद दसे समय ते एक होर गल भाई जी दसो कि इन पैसे दा तुसा किसी होर बंदे नु जिक्र भी नहीं करना ਸਾਡਾ ਦਿਮਾਗ ਖਰਾਬ ਹੈ ਅਸੀਂ ਹੋਰ ਕਿਸੇ ਨੂੰ ਜ਼ਿਕਰ ਕਰੀਏ ਅਗਲੇ ਸਾਡੇ ਕੋਲ ਪੈਸੇ ਮੰਗ ਨਹੀਂ ਜੀ ਅਸੀਂ ਜ਼ਿਕਰ ਕਿਆ ਕਰਾਂ ਹਾਂਜੀ ਅਗਰ ਤੁਸੀਂ ਜ਼ਿਕਰ ਕਰਸੋ ਅਗਰ ਤ੍ਰੀਏ ਤੇ ਚੌਥੇ ਬੰਦੇ ਨੂੰ ਪਤਾ ਲੱਗ ਗਿਆ ਤੇ ਇਹ ਪੈਸੇ ਤੁਹਾਡੇ ਜ਼ਬਤ ਹੋ ਜਾਸਨ ਠੀਕ ਹੈ ਤੇ ਪੈਸੇ ਜੀ ਕਦੋਂ ਕਰਵਾਉਣੇ ਤੁਹਾਨੂੰ ਭਾਈ ਮੈਂ ਤੁਹਾਨੂੰ ਅਕਾਊਂਟ ਨੰਬਰ ਆਪਣਾ ਸੈਂਡ ਕਰ ਦੇਣਾ ਠੀਕ ਹੈ ਤੁਸੀਂ ਇਸ ਨੰਬਰ ਤੇ ਸੈਂਡ ਕਰੋ ਪੈਸੇ ਜਿਵੇਂ ਪੈਸੇ ਆਮਸਨ ਮੋੜ ਅਗਲੀ ਕਾਲ ਮੈਂ ਤੁਹਾਨੂੰ ਆਪ ਕਰਸਾਂ ਜੀ ਠੀਕ ਹੋ ਗਿਆ ਓਕੇ ਜੀ ਅੱਲਾ ਓਕੇ ਜੀ ਅੱਲਾ ਅੱਲਾ ਸਨ 30,000 अपनी मां ते प्यो आखरी निशानी समझ के ना दितिया बकरियां मेरी मां मैं बहुत प्यार ना दितिया अमीर होना बकरियां चलो ठीक है उन नशोदिया नु ना आज मो आख दे मेरी मां ने निशानी है बकरियां उन मैंने पे के अड प्यार ना दितिया नो मैं थोड़ा जे रो भी लमा उन वास्ते आज जो मेहमान है मेरे को आज जो वाग जा से मैं नजर जाए फट्ठे ते घात लवा है शोदिया मेरी ये बकरी हाय 2 लाख मैं सोना पैसा हाय पैसा सोना पैसा ते सारिया सर्दियां ते बुझदियां रासे नो हाँ मैं सदके जावा आप ये सो ही हैं तू पहला खा लवो मेरे ये सो ही हैं बकरियां आज तुसी आखरी दे हो मेरे को लाए ਮੈਨੂੰ ਤਾਂ ਯਾਦ ਕਰਿਆ ਜੇ ਨਵੇਂ ਬੰਦੇ ਕੋਲ ਜਾਵਾਂ ਤੁਸਾਂ ਹੈ ਮੈਂ ਅੱਜ ਰਾਜ ਕੇ ਖਾ ਲਓ ਪਤਾ ਨਹੀਂ ਅੱਗੂ ਬੰਦਾ ਕੀ ਹੋ ਜਾ ਉਸੀ ਭੁੱਖਾ ਜਿਹਾ ਤੁਹਾਨੂੰ ਪੱਠੇ ਦੇਸੀ ਨਾ ਦੇਸੀ ਹੈ ਹਾਂ ਤਾਂ ਮੈਨੂੰ ਬਹੁਤ ਪਿਆਰਾ ਆਈਆ ਹੈ ਇਹ ਤਾਂ ਮੇਰਾ ਐਡਾ ਵਹਿਮੂ ਹੈ ਨਾ ਐਡਾ ਸੋਹਣਾ ਮੇਰੇ ਦੋ ਸਿੰਘਾਂ ਵਾਲੇ ਖਾ ਲਵੋ ਹੈ
व्यापारी चाचा वेख लो ये चल इतरी दिया तो नहीं दोवे बन दी ਜਿਹੜੀ ਆ ਦੋ ਖਰਤਨ ਵੀ ਦੇਵਣੀਆਂ ਨੇ ਜੀ ਆ ਜੀ ਉਹ ਵੀ ਵਿੱਚੇ ਪਾ ਇਹ ਤਾਂ ਪਿਆ ਸਾਨੂੰ ਖਵਾ ਖਵਾ ਕੇ ਕਿਹੜਾ ਮੋਟਿਆ ਕੀਤਾ ਆ ਪਾਲੇ ਹੋਇਆ ਮੰਡੀ ਆ ਜਾਵੇ ਤਾਂ ਤੈਨੂੰ ਅਗਲੇ ਨਾ 50,000 ਦੀ ਵੀ ਕਾਇ ਨਹੀਂ ਦੇਵਾਂ ਦੋਏ ਆ ਚਾਚਾ ਦੋ ਤੁਹਾਡੇ ਸਾਹਮਣੇ ਆ ਖਲੋ ਤੂੰ ਆ ਵੇਖ ਤਾਂ ਤੁਸੀਂ ਲਈ ਆਈ ਐ ਤੇ ਹੁਣ ਤੁਸੀਂ ਇਹਦਾ ਦੱਸੋ ਕੋਈ ਮناسب ਜਿਹਾ ਰੇਟ ਸਾਨੂੰ ਬਹੁਤ ਜ਼ਰੂਰਤ ਹੈ ਅਰਜੈਂਟ ਅੱਛਾ ਹਾਂਜੀ ਐਡੇ ਐਡੇ ਮੇਰੀ ਅੰਮੀ ਮੈਂ ਦਿੱਤੇ ਆ ਨੇ ਪਠੋਗੇ ਅੱਛਾ ਹਾਂ ਠੀਕ ਹੋ ਗਿਆ ਠੀਕ ਹੋ ਅੰਮੀ ਉਹ ਨਹੀਂ ਨਿਸ਼ਾਨੀ ਇਹਨਾਂ ਨੂੰ ਜਾ ਕੇ ਖਵਾਵੀ मेरी मर्जी जो हमने ले बेशक वापस ले ले 5000 ਅਸੀਂ ਚਾਚਾ ਬਾਦ ਦੇ ਛੜ ਸੈਂ ਮੇਰੀ ਸਵਾਣੀ ਦੀ ਮਾਂ ਤੇ ਪਿਓ ਦੀ ਨਿਸ਼ਾਨੀਆਂ ਅੱਛਾ ਨਹੀਂ ਨਹੀਂ ਉਹ ਕੋਈ ਗੱਲ ਨਹੀਂ ਤੁਸੀਂ ਅਗੇ ਆਣਾ ਮੇਰੇ ਕੋਲੋਂ ਕਿ ਮੇਰੇ ਬਾਰੇ ਚਾ ਗਈਆਂ ਮੈਂ ਮੁੜ ਤੋਂ ਅੰਗੋ ਛੁੜ ਸੈਂ ਮੈਨੂੰ ਇਹ ਦਿਨਾਂ ਤੋਂ ਪਿਆਰ ਹੈ ਜਿੱਤਾ ਜਿਆ ਨਾ ਖਾਵੇ ਨਾ ਉੱਤਾ ਤੇ ਮੈਨੂੰ ਭੁੱਖ ਵੀ ਨਹੀਂ ਲੱਗਦੀ ਓਏ ਅਗਰ ਪਿਆਰ ਨੂੰ ਤੇ ਨੰਦ ਨੂਰ ਨੂੰ ਛੱਡੋ ਨਾਲੇ ਦੂਜੀ ਗੱਲ ਇਹ ਬੱਕਰੀ ਨਾਲ ਨਾ ਪਿਆਰ ਕੀਤਾ ਕਰ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਅੱਛਾ ਤੇ ਦੁਆ ਇਹ ਜਿਹੜੀ ਨੂੰ ਚਾਰੇ ਤੁਹਾਡੀਆਂ ਬੱਕਰੀਆਂ ਜੀ ਆ ਇਹ ਚਾਰੇ ਮੈਂ ਲੈ ਲਈ 1000 चारे मैं छोड़ के लाई जांदा पैसे उनाल लैन देने पैसे ही तेन देवने यार मेरे नाल लगा तो पैसे लेके लगा मैं माल ता खड़े वेखना आई पर तू माल वेख ले तू पहले मैंने पैसे दे मोर तुझे आके बकरी पहला ओ नहीं नहीं पैसे मैं तू मेरे नाल आ जावी मैंने आदुया बकरियां वेखा हां आओ भी वेख ले आ मैं आवे ना होए उसी खलोते ये ओए होए वेख गईयां नो ओ वेख लो कालियां भी होवे ना कदे ए भी वेख लो चाचा दो ए खलोतियां बकरी बीमार लै गयो तो ओ सो मैनू सारी रात ना ही बुलाया ਆ ਬੋਂ ਚਾਚਾ ਐਕਟਿਵ ਹੈ ਨੂੰ ਤੁਸੀਂ ਦਿਓ ਮੈਨੂੰ ਪੈਸੇ ਤੇ ਇਹਨਾਂ ਨੂੰ ਛੱਡ ਲਾਓ ਚਲੋ ਆ ਜਾ ਆ ਚਲ ਆ ਜਾ ਤੈਨੂੰ ਪੈਸੇ ਮੈਂ ਛੋੜ ਕੇ ਲੈਣ ਨੂੰ ਛੋੜ ਲੈਂਦਾ ਚਲ ਆ ਜਾ ਆ ਲੈ ਲਿਓ ਪੈਸੇ ਉਲਾ ਕੇ ਲਿਆ ਮੈਂ ਹਮਸੀਤ ਕੇ ਲੈ ਮੈਂ ਉਹਦਾ ਮੂੰਹ ਮਿੱਠਾ ਕਰੀਸਾ ਅੱਜ ਤਾਂ ਚਲੋ ਖੰਡ ਨਾਲ ਚ ਕਰੀਸਾ ਹੈ ਤੇ ਜੇ ਪੈਸੇ ਲਾਇਆ ਸੀ ਮੈਂ ਪਰ ਘਰ ਵਾਲੇ ਨੂੰ ਗੁਲਾਬ ਜਾਮਨ ਲੈ ਦੇ ਮੈਂ ਆ ਜੰਨਤ ਬੈ ਕਰੀ ਤੂੰ ਗੁਲਾਬ ਜਾਮਨ ਮੈਨੂੰ ਵੀ ਬਹੁਤ ਪਸੰਦ ਹੈ ਜਲਦੀ ਜਲਦੀ ਪੈਸੇ ਲੈ ਕੇ30,000 रुपया ਹਲਾ ਫੋਨ ਤਾਂ ਕਾਇਓ ਉਹਨਾਂ ਤੂੰ ਕਾਇਲਾ ਸਾਨੂੰ ਆ ਪੈਸੇ ਐਸਾ ਲੈਵੇਂ ਨੋ ਸਾਨੂੰ ਕਰਨਾ ਚਾਹੀਦਾ ਫੋਨ ਕਮਲਾ ਕਿੱਡਾ ਆ ਕਿ ਉਹਨਾਂ ਦਾ ਨਹੀਂ ਆਇਆ ਤੇ ਤੂੰ ਕਾਇਲਾ ਮੈਨੂੰ ਤਾਂ ਬਈ ਬਹੁਤ ਟੈਨਸ਼ਨ ਹੋਈ ਖੜੋਤੀ ਹੈਲੋ ਇਹ ਤਾਂ ਕੰਪਿਊਟਰ ਬੋਲਦਾ ਪਿਆ ਹਾਂ ਕੰਪਿਊਟਰ ਬੋਲਦਾ ਪਿਆ ਹਾਂ ਇਹ ਕੀ ਨਹੀਂ ਨੰਬਰ ਹੀ ਬਣ ਜਾਂਦਾ ਪਿਆ ਉਹ ਦੱਸਦਾ ਹੈਲੋ हेलो हाँ? कोई नहीं है वो कंप्यूटर बोलता नंबर ही बंद दे हाँ ओए ला अगुआ और जी बुलंदी हो पे आंदी है थोड़ा मतलब है नंबर तो जवाब नहीं आ रहा आ मैं तो टेंशन होई बैठी है आए मेरी अपेकियां बकरियां
ओए होए पहले तू रोवण लग जा, मैनू अगे अपनी पई बैठी है पेकिया बकरिया। पता नहीं को नेटवर्क दा ना को रोला बन गयो होवे, असि तो पता नहीं गलत पता तू बहुत दुआ कर। मैं ना और जड़ी बार दुकान नहीं इजी लोड आली उठे जाना तो मैं उठ किसे छोर को पता करना है या कुछ और मिल गया ना मेरे को दोस्त बार तो उस तुम्हें पूछना। तू जा बैठा क्यों तो उठ गया नंबर बिना एक एक मिनट एक सेकंड तो औखा हो गया। जा जे तू जा किसी अपने बेली तू पूछना पे 3000 रुपया मैं जमा कराया चाहे उन्होंने पैसे दस्से यहां पे थोड़ा इनाम निकले मैं जो नहीं पता लगदा पे मैं किसे पूछ के दस्से ना परेशान ना हो। पति केडे केडे ख्वाब सोची बैठी हम बुटीक देख पे लेवे नो हां जुत्ती ले सूटा के नाम मैचिंग जुत्तियाँ ले आए मेरी पेकिया बकरियाँ भी मैं वापस लाए आवाइयान यार दुआ मांग लव जल्दी जल्दी जो है ना है मैसेज आ जाए पैसा का सानू या मैं सो ला जल्दी जल्दी उन्होंने नंबर खुले सानू फोन करे नो तो सानू पैसे देवे तो जो सोना कि होने वह भी देवे नो ਪਹਿਲਾਂ ਮੇਰੇ ਜਲਦੀ ਜਲਦੀ ਖਾ ਪੂਏ ਕਰ ਚਾ ਮੈਂ ਤੇਰੇ ਕੋ ਦੁਆ ਕਰਦੀ ਪਈ ਹਾਂ ਵੇਖ ਲਾ ਕਿਹੜੀ ਮਾਸੂਮ ਆ ਮੈਂ ਤੇਰੇ ਕੋ ਦੁਆ ਕਰਦੀ ਪਈ ਆਮੀਨ ਆਮੀਨ। ਮੈਂ ਕੀ ਹੋਈ ਤੂੰ ਕਿਉਂ ਪਰੇਸ਼ਾਨ ਹੈ ਮੈਂ ਦੱਸ ਤਾਂ ਸਹੀ ਆਵੇ ਤੈਨੂੰ ਪਤਾ ਹੈ ਨਾ ਮੈਂ ਤੇਰਾ ਪਰੇਸ਼ਾਨ ਮੂੰਹ ਨਹੀਂ ਵੇਖ ਸਕਦੀ ਆ ਤੇ ਉਹ ਹੋਇਆ ਜਦੋਂ ਅਸੀਂ ਡਰਦੇ ਪਏ ਸੀ ਜਿਹੜੀ ਗੱਲ ਤੂੰ ਕੀ ਹੋਇਆ ਹੈ ਉਹ ਬਾਹਰ ਮੈਂ ਦੋਸਤ ਇੱਕ ਮਿਲਿਆ ਉਹ ਸਕਿਆ ਤੁਸੀਂ ਕਿਉਂ ਬੇਵਕੂਫ ਬਣ ਗਏ ਉਹਨਾਂ ਦੇ ਹੱਥੋਂ ਓਏ ਉੱਤੇ ਜਾਣ ਬੁੱਝ ਕੇ ਮੈਸੇਜ ਕਰਨ ਦੇ ਜ਼ਿਆਦਾ ਪੈਸਿਆਂ ਦਾ ਲਾਲਚ ਦੇ ਕੇ ਤੇ ਜਿਹੜੇ ਗਰੀਬਾਂ ਕੋਲ ਆਉਂਦੇ ਨੇ ਪੈਸੇ ਉਹ ਵੀ ਖੋ ਲੈਂਦੇ ਆ ਮੈਂ ਤੂੰ ਕੀ ਆਂਦਾ ਪਿਆ ਸਹੀ ਆਂਦਾ ਪਿਆ ਮੈਂ ਉਹਨਾਂ ਸਨ ਬੇਵਕੂਫ ਬਣਾਇਆ ਉਹ ਬੱਕਰੀਆਂ ਨੂੰ ਉਹਨਾਂ ਦਾ ਦੁੱਧ ਸੀ ਵੇਚ ਕੇ ਗੁਜ਼ਾਰਾ ਕਰਦੇ ਆ ਮੈਂ ਤੂੰ ਕਿਹਦਾ ਬੇਵਕੂਫ ਹੈ ਤੂੰ ਕਿਸੇ ਕੋ ਪਹਿਲੇ ਪੁੱਛ ਲਵੇਂ ਆ ਤੂੰ ਜਲਦੀ ਜਲਦੀ ਪੈਸੇ ਵੀ ਉਹਨਾਂ ਨੂੰ ਕਰਾ ਛੱਡੇ ਨਾ ਇਨਸ਼ਾਅੱਲਾ ਤੁਹਾਡਾ ਕੱਖ ਨਾ ਰਵੇ ਆ ਅੱਲਾ ਕਰੇ ਤੁਸੀਂ ਦੇ ਰਾਤੀ ਭੁੱਖੇ ਪਏ ਰਹੋ ਆ ਅੱਲਾ ਕਰੇ ਤੁਹਾਡੇ ਘਰ ਨਾ ਕੁੰਨੀ ਪੱਕੇ ਨਾ ਰੋਟੀਆਂ ਪੱਕੇ ਨੂੰ ਅੱਲਾ ਕਰੇ ਤੁਸੀਂ ਜਾਓ ਪਿੰਨੇ ਤੇ ਤੁਹਾਨੂੰ ਕੋਈ ਭੀਕ ਵੀ ਨਾ ਦੇਵੇ ਆ ਅੱਲਾ ਕਰੇ ਤੁਹਾਨੂੰ ਗੋਲੀਆਂ ਲੱਗਣ ਗੋਲੀਆਂ ਬੰਦੂਕ ਵਾਲੀਆਂ ਹਾਏ ਅੱਲਾ ਉਹਨਾਂ ਕੁੱਤਿਆਂ ਦਾ ਕੰਮ ਵੇਖ ਲਾ ਸਨ ਲੁੱਟਣ ਵਾਸਤੇ ਅਸੀਂ ਗਰੀਬ ਨਾ ਲੱਦੇ ਅਸ ਅਸੀਂ ਕਿਹੜੇ ਗਰੀਬ ਆਸੇ ਸਾਡੇ ਕੋਲ ਤਾਂ ਉਹ ਬੱਕਰੀਆਂ ਨਾ ਮੈਂ ਅਸੀਂ ਉਹ ਵੀ ਵੇਚ ਛੱਡੀਆਂ ਮੈਂ ਆਖਿਆ ਮੈਂ ਕਾਲੀ ਬੱਕਰੀ ਵੇਚ ਕੇ ਨਾ ਤੇਰੇ ਕੋਈ ਕਾਰੋਬਾਰ ਬਣਾ ਦਿਸ ਉਹਨਾਂ ਦਾ ਕੀ ਗਿਆ ਕੰਜਰਾਂ ਦਾ ਇੱਕ ਬੱਕਰੀ ਕਾਣੀ ਨਿਕਲੀ ਆਈ ਉਹ ਤਾਂ ਵਾਪਸ ਕਰੋ ਜੀ ਬਿਲਕੁਲ ਐ ਅਸੀਂ ਮੈਸੇਜ ਤੁਹਾਨੂੰ ਇਹ ਦਿੱਤਾ ਹੈ ਕਿ ਇੱਕ ਬੰਦੇ ਕਾਣੀ ਨਿਕਲੀ ਆ ਨਾ ਅਸੀਂ ਇਹ ਮੈਸੇਜ ਦਿੱਤਾ ਹੈ ਕਿ ਤੁਸੀਂ ਉਹ ਨਿਕਲੀ ਆਖ ਲਵਾ ਲਈ ਆ ਹਾਂ ਕਿ ਤੁਸੀਂ ਵੀ ਇਹ ਜੋ ਹੈ ਧੋਖੇ 'ਚ ਨਾ ਆਣਾ ਜਿਹਦੇ 'ਚ ਅਸੀਂ ਆ ਗਏ ਸਾ ਦੋਵੇਂ ਜਣੇ ਤੁਸੀਂ ਇੰਜ ਬਿਲਕੁਲ ਕਿਉਂਕਿ ਅੱਜ ਕੱਲ ਜਿਹੜਾ ਧੋਖਾ ਫਰਾਡ ਅਸਲ ਕੰਪਨੀ ਨਹੀਂ ਹੁੰਦੀ ਜੀ ਅਸਲ ਕੰਪਨੀ ਜੇ ਨੰਬਰ ਤੋਂ ਮੈਸੇਜ ਆਂਦੇ ਮੈਂ ਤੁਹਾਨੂੰ ਨੰਬਰ ਤੋਂ ਕੋਈ ਵੀ ਨੰਬਰ ਹੈ ਤੁਹਾਨੂੰ ਲੱਗਦਾ ਹੈ ਕਿ ਨੰਬਰ ਕੰਪਨੀ ਵਾਲਾ ਹੈ ਤੇ ਨੰਬਰ ਤੋਂ ਮੈਸੇਜ ਲੋਟਰੀ ਹੁੰਦੀ ਕੋਈ ਨਹੀਂ ਲੋਟਰੀ ਉਹ ਹੁੰਦੀ ਹੈ ਜੇ ਤੁਸੀਂ ਇੱਕ ਲੋਟਰੀ ਖਰੀਦਦੇ ਹੋ ਤੇ ਉਹ ਨੰਬਰ ਖੇਡਦੇ ਹੋ ਤੇ ਉਹ ਨੰਬਰ ਲੱਗ ਜਾਂਦਾ ਤੁਹਾਡਾ ਉਹ ਅਸਲ ਲੋਟਰੀ ਹੁੰਦੀ ਹੈ ਇਹ ਜੇ ਫੋਨਾਂ ਤੇ ਮੈਸੇਜ ਆਉਂਦੇ ਨੇ ਨਾ ਕਿ ਤੁਹਾਡੀ ਲੋਟਰੀ ਲੱਗ ਗਈ ਹੈ ਤੇ ਇਹ ਤੇ ਇੱਕ ਵਾਰੀ ਮੈਂ ਫਾਦ ਦਾ ਪ੍ਰੋਗਰਾਮ ਵੇਖਿਆ ਫਾਦ ਦੇ ਪ੍ਰੋਗਰਾਮ ਤੋਂ ਆਏ ਮੈਸੇਜ ਜੀ ਫਾਦ ਐਸੀ ਬੋਲ ਰਿਹਾ ਹੈ ਜੇ ਫਾਦ ਵਾਲਾ ਉਹ ਲੱਗਦਾ ਸੀ ਨਾ ਜੀਤੋ ਪਾਕਿਸਤਾਨ ਤੇ ਉਹ ਕਹਿੰਦਾ ਸੀ ਜੀਤੋ ਪਾਕਿਸਤਾਨ ਵਾਲੇ ਬੋਲ ਰਹੇ ਹੈ ਤੇ ਤੁਹਾਡੇ ਇੰਨੇ ਪੈਸੇ ਨਿਕਲ ਆਏ ਤੇ ਉਹ ਅੱਗੋਂ ਸੁਬਹਾ ਮੈਂ ਪ੍ਰੋਗਰਾਮ ਵੇਖਿਆ ਤੇ ਫਾਦ ਕਹਿੰਦਾ ਬਈ ਕਮਾਲ ਦੀ ਗੱਲ ਹੈ ਜੀਤੋ ਪਾਕਿਸਤਾਨ ਮੇਰਾ ਸ਼ੋਅ ਹੈ ਤੇ ਮੈਨੂੰ ਹੀ ਮੈਸੇਜ ਆ ਰਹੇ ਤੁਹਾਡਾ ਜੀਤੋ ਪਾਕਿਸਤਾਨ ਦੀ ਤਰਫੋਂ ਇਨਾਮ ਨਿਕਲ
चीजा नहीं समझते मैं कहना चाहनी हां चीजा फेक होंदिया नो ए कोई नाम नहीं निकलते कुछ भी नहीं हुंदा ठीक है ना इतने इनाम निकलते ने मैं तो कहनी कोई गरीब रहा इना हार दिया लोटरिया लगदिया जा जिन्ना जे ए लोग कर देना है काम उन्होंने खुद तुसी वेखो उन्हें पक्या कोठिया गड्डिया मोटरसाइकिल उन्होंने थले होंगे बिल्कुल उन्होंने भी चाहिए कि इस तरह गरीबा नु लुटन ना वो पहले बेचारे किस तरह गरीब नु लुट के ठीक है ना किसी गरीब नु लुट के ਤੁਸੀਂ ਆਪਣਾ ਮਹਿਲ ਬਹਿੰਦੇ ਹੋ ਕਿਸੇ ਹੋ ਕਿਵੇਂ ਆਨੰਦ ਕਿਸੇ ਦੀ ਜੁੱਗੀ ਡਾ ਕੇ ਕਿਸੇ ਦੀ ਝੋਪੜੀ ਡਾ ਕੇ ਤੁਸੀਂ ਮਹਿਲ ਉਸਾਰਦੇ ਹੋ ਉਹਨਾਂ ਮਹਿਲਾਂ ਦਾ ਅਗਲੇ ਜਾਨ ਤੁਸੀਂ ਹਿਸਾਬ ਦੇਣਾ ਜੀ ਆ ਬਿਲਕੁਲ ਤੁਹਾਡਾ ਬਈ ਆਖੇ ਭੈਰੀ ਹੋਮਈਏ ਕਿਸੇ ਦੇ ਬੱਚਿਆਂ ਦੇ ਮੂੰਹ ਚ ਨਿਵਾਲਕ ਹੋ ਕੇ ਤੁਸੀਂ ਆਪਣੇ ਬੱਚਿਆਂ ਦੇ ਮੂੰਹ ਇਹ ਦਿੰਦੇ ਹੋ ਉਹ ਤੁਸੀਂ ਬੱਚਿਆਂ ਨੂੰ ਇੱਜ਼ਤ ਨਹੀਂ ਖਵਾ ਰਹੇ ਹਰਾਮ ਖਵਾ ਰਹੇ ਹੋ ਤੇ ਇੰਜ ਨਾ ਕੀਤਾ ਕਰੋ ਤੁਹਾਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਤੁਹਾਨੂੰ ਲੁੱਟਾਂ ਵਾਸਤੇ ਗਰੀਬ ਵੀ ਮਿਲਦੇ ਨੇ ਇੰਨੇ ਜੇ ਅਮੀਰ ਲੋਕ ਪੈਣ ਉਹਨਾਂ ਨੂੰ ਵੀ ਕੁਝ ਲੁੱਟ ਲਿਆ ਕਰੋ ਮਜ਼ਾਕ ਕਰ ਰਹੀ ਹਾਂ ਜੀ ਬਿਲਕੁਲ ਤੇ ਅੱਜ ਦੀ ਸਟੋਰੀ ਕਿਸੇ ਨੂੰ ਵੀ ਨਾ ਲੁੱਟਿਆ ਕਰੋ ਚਾਹੇ ਅਮੀਰ ਹੈ ਚਾਹੇ ਗਰੀਬ ਹੈ ਕਿਸੇ ਨੂੰ ਵੀ ਨਾ ਲੁੱਟਿਆ ਕਰੋ ਆਪਣੀ ਮਿਹਨਤ ਮਜ਼ਦੂਰੀ ਕਰੋ ਠੀਕ ਹੈ ਨਾ ਤੇ ਇਹ ਸਾਡੇ ਪਾਕਿਸਤਾਨ ਵਾਸਤੇ ਬੜੀ ਵੱਡੀ ਗੱਲ ਹੈ ਤੇ ਅੱਜ ਦੀ ਸਾਡੀ ਸਟੋਰੀ ਜੀ ਤੁਹਾਨੂੰ ਕਿਹੋ ਜਿਹੀ ਲੱਗੀ ਆਪਣੇ ਕਮੈਂਟਸ ਵਿੱਚ ਜੀ ਸਾਨੂੰ ਜ਼ਰੂਰ ਦੱਸਣਾ ਤੇ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਕਹਿੰਦੇ ਰਹਿੰਦੇ ਆ ਜੀ ਆਪਣੇ ਚੈਨਲਾਂ ਦੇ ਬਾਰੇ ਜੀ ਜੀ ਮੇਰਾ ਚੈਨਲ ਤੁਹਾਨੂੰ ਪਤਾ ਹੈ ਬਹੁਤ ਤੁਹਾਡੀਆਂ ਦੁਆਵਾਂ ਤੇ ਤੁਹਾਡੀ ਸਪੋਰਟ ਦੀ ਵਜ੍ਹਾ ਤੋਂ ਬਹੁਤ ਕਰੀਬ ਆ ਗਿਆ ਮੰਜ਼ਲ ਦੇ ਕਰੀਬ ਆ ਗਿਆ ਤੇ ਬਸ ਥੋੜ੍ਹੀ ਜਿਹੀ ਤੁਹਾਡੀ ਹੋਰ ਹੈਲਪ ਚਾਹੀਦੀ ਹੈ ਮੈਨੋਟਾਈਜ਼ ਹੋਣ ਵਾਲਾ ਮੇਰਾ ਚੈਨਲ ਅਤੇ ਤੁਹਾਡੀ ਹੈਲਪ ਚਾਹੀਦੀ ਹੈ ਮੇਰਾ ਤੁਸੀਂ ਉਹ ਕੰਪਲੀਟ ਕਰਵਾਵੋ ਅਤੇ ਸਾਡੇ ਤੁਹਾਨੂੰ ਪਤਾ ਹੈ ਚੈਨਲਾਂ ਦਾ ਮੁਕੱਦਸ ਮਲਿਕ ਓਫੀਸ਼ਲ ਜੀਵਨ ਮਲੰਗੀ ਮੁਕੱਦਰ ਅਲੀ ਵਲੌਗ ਮੁਕੱਦਰ ਅਲੀ ਵਲੌਗ ਜੀ ਅਤੇ ਉਹਨਾਂ ਨੂੰ ਸਬਸਕ੍ਰਾਈਬ ਕਰੋ ਸਾਕੀ ਐਚ ਡੀ ਉਹਨਾਂ ਨੂੰ ਵੀ ਸਬਸਕ੍ਰਾਈਬ ਕਰੋ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਠੀਕ ਹੈ ਨਾ ਅਸੀਂ ਤੁਹਾਡੇ ਵਾਸਤੇ ਅੱਛਾ ਅੱਛਾ ਫਨ ਅੱਛੇ ਅੱਛੇ ਮੈਸੇਜ ਲੈ ਕੇ ਆਵੀਏ ਤੁਹਾਡੀਆਂ ਦੁਆਵਾਂ ਨਾਲ ਜੀ ਬਿਲਕੁਲ ਅਤੇ ਤੁਹਾਡੇ ਪਿਆਰ ਤੁਹਾਡੀ ਮੁਹੱਬਤਾਂ ਦਾ ਜੀ ਬਹੁਤ ਬਹੁਤ ਸ਼ੁਕਰੀਆ ਪਾਕਿਸਤਾਨ ਜ਼ਿੰਦਾਬਾਦ।